महाराज जी मैं कर दी जाके बाहर दबी सी गते धरता चलो उथो राजा चुप कर गया हौली हौली तरता तुरै गया जिम्मे हम अपने मंत्री आ जाते राजे आ जो राजा हौली हौली उस पिंड आया बच्चा जवाक के खेल रहा राजे की घोड़े तो दूर निगाह पी थी बच्चा जो खेलता पति उन्हें देखा जो राजा घोड़े थे जो बच्चा जो भजया तो घरे बजा दूजे तो जवाब उठी रह गए जो घरे बजा तो माँ कहती तू भजया माई से जो पाया उसने ऐ करके घोड़े से आ गया कहीं कोई बादशाह मतलब तो डरता भजया उन्हें मगरे घोड़ा छेड़ता। सत श्री अकाल जी पंजाबियो, असी यूट्यूब चैनल के थ्रू तुहानू जो पंजाब नाल संबंधित जां खेतीबाड़ी नाल संबंधित जां कोई होर जो अपने ज्ञान वधाऊ गल्लां ने उहदे संबंध दे विच आपां तुहाडे नाल जानकारी सांझी करदे रहिंदे हां। उसे तरह ही असीं अज तुहानू एक बहुपक्षी शख्सियत नाल मिलाउण जा रहे हैं जिन्हां ने अपनी लंबी जिंदगी दे विच बहुत कुछ जो सानू सीखण वास्ते गल्लां अज दसण जा रहे ने। इस करके कि अपने जिहड़े पुराने बजुर्ग ने वो बहुत ज़्यादा उन्हां नू ज्ञान है वो अपने नाल गल्लां बातां करदे रहिंदे ने। सो जिवें कि अज असीं पिंड महाराज कोठे महां सिंह पहुँचे हैं सो आपां अज गल्लबात करांगे सरदार गुरचरण सिंह जी सिद्धू नाल ते उन्हां तों आपां सारी जानकारी हासिल करांगे पिंड महाराज बारे ਅਤੇ ਸਿੱਧੂ ਗੋਤ ਬਾਰੇ ਕਿ ਕਿੱਥੋਂ ਲੈ ਕੇ ਕਿੱਥੋਂ ਤੱਕ ਇਹ ਜੋ ਮਤਲਬ ਸਿੱਧੂ ਗੋਤ ਦਾ ਅਤੇ ਮਹਾਰਾਜ ਪਿੰਡ ਦਾ ਕੀ ਸੰਬੰਧ ਹੈ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅੱਜ ਤੁਹਾਨੂੰ ਜੋ ਜਿਹੜੀ ਬਹੁਪੱਖੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਇਹ ਨੇ ਸਰਦਾਰ ਗੁਰਚਰਨ ਸਿੰਘ ਜੀ ਸਿੱਧੂ ਕੋਠੇ ਮਹਾਂ ਸਿੰਘ ਮਹਾਰਾਜ ਦੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਅਤੇ ਅਸੀਂ ਤੁਹਾਡੇ ਤੋਂ जो दर्शकों की आपां अज यह नवी वीडियो लैके आए हैं उहदे च आपां यही दसना है तुहाडे तों पुछण लगे हैं कि जिहड़ा ये सिद्धू गोत दा ते महाराज दे जो अपना बहुत वड्डा पिंड है पंजाब दा इहदे नाल की संबंध है ते ये सानूं भरपूर जानकारी दिओ जी। कल्ले नेड़े करके बोलो। हाँ चलो सिरे तों। हाँ हाँ जी, सिरे तों जिहड़ा ये राजे तों चलांदे। हाँ जी हाँ जी, जवाक पैदा हो गया अपने राज चो हिस्सा लेके जाऊ पहला बच्चा कर गए जनानी बच्चा जनरल मेरे बेसुत हो जाती है पता लगना बच्चा पैदा होया तो उन्हें दाई कठी भी सी बच्चा उन्हें उत गुणत करने की खातर तो मरिया तो है ना तो नदी के डके धक्के डब्बे च पा के नदी चेरता तैरता उतरता गया गाह तक खोलते बंदे थे रमास भक्त पत्नी के पति उन्होंने भाई वह डब्बा कढ लिया काम करने काम करते बंदे उन्होंने जो आदमी खिंच के कढ लिया तो वे बच्चा उन्होंने बच्चा चक्या उन्होंने लाद नहीं सी उन्होंने जाके घरे पा लिया तो दस बारह साल का हो गया तो जवाखा ना खेलता फिर बीही चीजों राजा आप चित्तौड़गढ़ का दर्शन संगत दे करदे पता पिंड जिवें पिंड च राजा आया तो बच्चे ने वेख्या घोड़े चढ़िया आंदा बच्चा जो भज्जा आ घरे गया मां कहती भी तू भज्जा आ जवाक खेलता खेलता बादशाह आ गया कोई कहना घोड़े से कहना मैं तो डरता भजया ठीक है जी वो बादशाह ने घोड़ा छेड़िया हाँ जी तो रमास भाग कहते घरे गया
ਠੀਕ ਹੈ ਜੀ। ਉਹਨਾਂ ਨੇ ਜਾ ਕੇ ਪੁੱਛਿਆ ਨੀ ਵੀ ਇਹ ਬੱਚਾ ਕਿੱਥੋਂ ਲਿਆ ਤੁਸੀਂ? ਹਾਂਜੀ ਉਹਨਾਂ ਨੇ ਦੱਸੀ ਹਿਸਟਰੀ ਦੇ ਵੀ ਅਸੀਂ ਤੈਅ ਕਰਕੇ ਤੇ ਹਾਏ ਸੀ ਨਦੀ 'ਚ ਪਾਣੀ ਪੀਣ ਗਏ ਸੀ। ਹਾਂਜੀ ਤੇ ਡੱਬੇ 'ਚ ਪਾਇਆ ਹੋਇਆ ਸੀ ਤੇ ਅਸੀਂ ਡੱਬਾ ਜਦੋਂ ਕੱਢਿਆ ਸਾਡੇ ਨਾਲ ਨਹੀਂ ਸੀ ਤੇ ਵਿੱਚੋਂ ਬੱਚਾ ਲਿਆ। ਕੀ ਬਾਤ ਹੈ! ਜਦੋਂ ਬੱਚਾ ਲਿਆ ਤੇ ਉਹ ਅਸੀਂ ਪਾਲ ਲਿਆ ਹੈ, ਸਾਨੂੰ ਨਹੀਂ ਪਤਾ ਕਿੱਥੋਂ ਆਇਆ ਕਿੱਥੋਂ ਨਹੀਂ। ਠੀਕ ਹੈ ਜੀ। ਉਹ ਰਾਜਨ ਜਿਹੜਾ ਉਹ ਤਾਈ ਨੇ ਕਿਹਾ ਸੀ ਲੈ ਵੀ ਉਹ ਤਾਂ ਬੀਜੂ ਸੀ, ਮੈਂ ਦੱਬਿਆ ਹੀ ਤੇ ਉਹਨੂੰ ਸੈਂਕਿਆ ਉਹਦੀ ਬੱਚੀ। ਠੀਕ ਹੈ ਜੀ। ਵੀ ਇਹ ਉਹੀ ਬੱਚਾ, ਉਹੀ ਬੱਚਾ ਲੈ ਵੀ ਇਹ ਜਿਹੜਾ ਆਪਾਂ ਨੂੰ ਕਹਿੰਦੇ ਹਲੇ ਵੀ ਇਹਦੇ ਤਾਂ ਬੱਚਾ ਹੋਇਆ ਨਹੀਂ, ਉਹ ਬੀਜੂ ਸੀ। ਹਾਂਜੀ ਹਾਂਜੀ। ਤੇ ਲੈ ਵੀ ਉਹ ਬੱਚਾ ਹੈ। ਉਹਨੇ ਜਾ ਕੇ ਆਪਦਾ ਰਾਜ ਦੇ ਵਿੱਚ ਤੇ ਉਹ ਦਾਈ ਸੱਦ ਲਈ। ਠੀਕ ਹੈ ਜੀ। ਸੱਦ ਕੇ ਉਹਨੂੰ ਕਹਿੰਦਾ ਤੇਰਾ ਬੱਚਾ ਬੱਚੀ ਬੀੜ ਦੂੰਗਾ, ਕਹਿੰਦਾ ਜਦ ਉਹ ਸਹੀ ਦੱਸਦੀ ਗੱਲ ਦੇ ਵੀ ਕੀ ਗੱਲ ਸੀ ਉਹ। ਹਾਂਜੀ। ਤੇ ਲੈ ਵੀ ਇਹਨੇ ਸਾਰੇ ਪਰਿਵਾਰ ਨੂੰ ਬੀੜ, ਉਹ ਫਿਰ ਲਿਕ ਗਏ ਪੈਰਾਂ ਥੱਲੇ ਮਿੱਟੀ ਉਹਦੇ। ਹਾਂਜੀ। ਕਹਿੰਦੇ ਮਹਾਰਾਜ ਹਜੇ ਤਾਂ ਮੁੰਡਾ ਸੀ, ਕਹਿੰਦੇ ਮੈਂ ਤਾਂ ਇਹਨਾਂ ਦੀ ਜਿੱਤੇ ਉੱਤਾ, ਮੈਨੂੰ ਰਾਣੀਆਂ ਨੇ ਤਾਂ ਲਾਲਚ ਦੂਜੀਆਂ ਨੇ ਤੇ ਮੈਥੋਂ ਮਰਿਆ ਨਹੀਂ। ਉਹ ਕਹਿੰਦਾ ਮੈਂ ਭਾਲ ਲਿਆ। ਕਹਿੰਦਾ ਠੀਕ ਹੈ ਜੀ। ਚਲੋ ਰਾਜਾ ਕਹਿੰਦੇ ਵੀ ਮੈਂ ਲੈ ਆਊਂਗਾ ਉਸ। ਹਾਂਜੀ। ਉਹ ਪਈ ਆਪਦਾ ਜਾ ਕੇ ਫੌਜ ਸੱਦੀ। ਹਾਂਜੀ ਸੈਨਾ ਨੂੰ। ਸੈਨਾ ਨੂੰ ਸੱਦ ਕੇ ਆਪਦਾ ਹਾਂਜੀ ਕਰਕੇ ਤਿਆਰੀ, ਘੋੜੇ ਹਾਥੀ। ਹਾਂਜੀ। ਤੇ ਉਹ ਪਿੰਡ ਉੱਤੋਂ ਜਦੋਂ ਬਾਲਿਆ ਬਾਲਾ ਤੇ ਉਹ ਪਿੰਡ ਵੀ ਹੈਰਾਨ ਹੋ ਗਏ ਨੇ ਵੀ ਆਹ ਕੀ ਗੱਲ ਹੋ ਗਈ ਵੀ ਰਾਜਾ ਇੰਨਾ ਕੁਛ ਕਿਉਂ ਲੱਗਿਆ ਗਿਆ ਆਪਣੇ ਪਿੰਡ ਤੇ। ਹਾਂਜੀ। ਡਰ ਗਏ ਪਿੰਡ ਦੇ ਵੀ ਲੋਕ। ਹਾਂਜੀ ਹਾਂਜੀ। ਆਏ ਹੱਥ ਬੰਨਣ ਲੋ ਸਾਰੇ। ਹਾਂਜੀ। ਉਹ ਕਹਿੰਦੇ ਮਹਾਰਾਜ ਸਾਥੋਂ ਕੀ ਗਲਤੀ ਹੋ ਗਈ? ਹਾਂਜੀ ਹਾਂਜੀ। ਉਹ ਕਹਿੰਦਾ ਜੀ ਸਾਥੋਂ ਗਲਤੀ ਨਹੀਂ ਹੋਈ, ਮੈਨੂੰ ਮੇਰਾ ਲਾਲ ਖਿਆ ਗਿਆ। ਤੇਰਾ ਲਾਲ ਇੱਥੇ ਕਿਵੇਂ ਆ ਗਿਆ? ਹਾਂਜੀ। ਉਹ ਕਹਿੰਦਾ ਮੈਨੂੰ ਪਤਾ, ਤੁਹਾਨੂੰ ਨਹੀਂ ਪਤਾ। ਕਹਿੰਦਾ ਇਹਦੇ। ਹਾਂਜੀ। ਚੱਲ ਉਹਨਾਂ ਨੂੰ ਕਹਿੰਦਾ ਵੀ ਇਹ ਬੱਚਾ ਮੇਰਾ। ਕਹਿੰਦਾ ਹਾਂਜੀ ਗੁਰਦਾਸ ਭਾਤ ਨੂੰ ਤੇ ਭਾਤ ਜੀ ਦੇ ਭਾਤ ਨੂੰ। ਕਹਿੰਦਾ ਹਾਂਜੀ ਤੇ ਇਹ ਮੈਂ ਲੈ ਕੇ ਆ। ਠੀਕ ਹੈ। ਉਹ ਕਹਿੰਦੇ ਮਹਾਰਾਜਾ ਅਸੀਂ ਤਾਂ ਮਸਾਂ ਪਾਲੇ ਸੀ, ਬੇ ਲੱਭਦੇ ਸੀ ਕਹਿੰਦੇ। ਹਾਂਜੀ ਹਾਂਜੀ। ਤੇ ਸਾਨੂੰ ਤਾਂ ਇਹਦੇ ਸਹਾਰਾ ਸੀ। ਉਹ ਕਹਿੰਦਾ ਵੀ ਤੁਸੀਂ ਕੱਖ ਖੋਦਦੇ ਹੋ, ਕੱਖ ਉਤਰੋਂ ਬੰਦ ਕਰ ਦਈ। ਤੁਹਾਨੂੰ 12 ਰੁਪਏ ਜ਼ਮੀਨ ਦੇ ਦਿੱਤੇ, ਤੁਸੀਂ ਕਿਰਾਇਆ ਦਾ ਦੇ ਵਸੂਲ ਕਰੀ ਆਏ। ਠੀਕ ਹੈ ਜੀ। ਉਹਨਾਂ ਨੂੰ ਜ਼ਮੀਨ ਸੁਭਾਤੀ ਤੇ ਉਹ 12 ਰੁਪਏ ਦਿੱਤੇ। 12 ਰੁਪਏ ਦਿੱਤੇ ਉਹਨੂੰ, ਉਹ ਮੁੰਡੇ ਬਦਲੇ। ਮੁੰਡੇ ਬਦਲੇ ਤੇ ਉਹਨੂੰ ਭਾਈ ਆ ਕੇ ਘਰੇ ਲੈ ਗਿਆ। ਠੀਕ ਹੈ। ਸ਼ਿੰਗਾਰ ਕੇ ਉਹਨੂੰ। ਠੀਕ ਹੈ ਜੀ। ਜਦੋਂ ਸ਼ਿੰਗਾਰ ਕੇ ਲੈ ਗਿਆ ਘਰੇ ਤੇ ਉਹਦਾ ਨਾਮ ਫਿਰ ਉਹਨੇ ਧਰਿਆ ਸਿੱਧ। ਸਿੱਧ? ਹਾਂ, ਜੋ ਸਿੱਧੂ ਬਣੇ। ਸਿੱਧੂ ਬਣੇ। ਠੀਕ ਹੈ ਜੀ। ਸਿੱਧ ਤਾਂ ਬਣੇ ਉੱਥੋਂ, ਸਿੱਧੂ ਉਹਦਾ ਨਾਮ ਸਿੱਧ ਧਰਿਆ। ਸਿੱਧ ਰੱਖਿਆ ਜੀ। ਹਾਂ, ਸਿੱਧ ਤੋਂ ਆਹ ਸਿੱਧੂ ਬਣ ਗਏ। ਠੀਕ ਹੈ ਜੀ। ਉਹ ਜਦੋਂ ਉੱਥੇ ਪੜਾਇਆ ਪੜਾਇਆ ਤੇ ਸਤੌੜ ਕੱਢਦੇ ਪਏ ਰਾਜਿਆਂ ਦੇ ਬੱਚੇ ਹੋਰ ਉੱਥੇ ਅਸੀਂ ਰਹੇ 19 ਪੀੜੀਆਂ। ਠੀਕ ਹੈ। ਉਹਦੀ ਲਾਲ। ਠੀਕ ਹੈ ਜੀ। ਬਾਬੇ ਸਿੱਧ ਦੀ। ਬਾਬੇ ਸਿੱਧ ਦੀ ਲਾਜ 19 ਪੀੜੀਆਂ। 19 ਪੀੜੀਆਂ ਉੱਥੇ ਜੈਸਲਮੇਰ ਦੇ ਵਿੱਚ। ਜੈਸਲਮੇਰ ਦੇ ਵਿੱਚ। ਜੈਸਲਮੇਰ ਦੇ ਵਿੱਚ। ਠੀਕ ਹੈ। ਗਾਹਾਂ ਜਦੋਂ ਜੈਸਲ ਜਹਾਂਗੀਰ ਰਾਜੇ ਦਾ ਰਾਜ ਆ ਗਿਆ। ਹਾਂਜੀ। ਤੇ ਉਹਨਾਂ ਵਿੱਚ ਪੈਂਦੇ ਸੀ ਕਾਲ। ਠੀਕ ਹੈ ਜੀ। ਉੱਥੇ ਜਦੋਂ ਕਾਲ ਪੈਂਦੇ ਸੀ ਜਿਹੜੇ ਹੈਗੇ ਆਹ ਪ੍ਰਾਣ ਸਿੱਧੂ ਬਣੇ ਵੀ। ਹਾਂਜੀ। ਉਂਗੀ ਤਾਂ ਇਹਨਾਂ 'ਚ ਵੀ ਆ ਇਹ। ਹਾਂਜੀ ਹਾਂਜੀ। ਇਹਨਾਂ ਦੀ ਵੀਰ ਬਲ ਨਾਲ ਸੀ ਸਕੀਰੀ। ਹਾਂਜੀ। ਉਹਨਾਂ ਨੂੰ ਤਾਂ ਰਸਮ ਦਵਾ ਦਿੰਦਾ ਸੀ ਵੀਰ ਬਲ। ਹਾਂਜੀ। ਤੇ ਜਿਹੜੇ ਸਿੱਧੂ ਸੀ ਮੋਹਣ ਕੇ, ਹਾਂਜੀ, ਉਹਨਾਂ ਨੂੰ ਰਸਮ ਨਹੀਂ ਸੀ ਦਵਾਉਂਦਾ। ਠੀਕ ਹੈ ਜੀ। ਉਹ ਜਦੋਂ ਉੱਥੇ ਕਾਲ ਪੈਣ ਲੱਗ ਗਏ ਤੇ ਬਾਬਾ ਜਿਹੜਾ ਮੋਹਣ ਬਣਿਆ, ਹਾਂਜੀ, ਉਹ ਇਸ ਵੇਲੇ ਕਹਿੰਦਾ ਵੀ ਚਲੋ ਆਪਾਂ ਹੁਣ ਇੱਥੇ ਆਪਾਂ ਨੂੰ ਸੇਵਾ ਨਹੀਂ ਹੋਣਾ। ਹਾਂਜੀ। ਉਸ ਵਕਤ ਹੁੰਦਾ ਤਾਂ ਇਹ ਨਹੀਂ। ਹਾਂਜੀ। ਉਹਨਾਂ ਵੇਲੇ ਚ ਨਾ ਪੋਹ ਗਿਆ ਝਾੜ ਕੇ ਆਟਾ ਪੀ ਕੇ ਪੋਲੀ ਦੀ ਰੋਟੀ ਖਾਂਦੇ ਸੀ। ਪੋਲੀ ਦੀ ਰੋਟੀ? ਪੋਲੀ ਦੀ ਰੋਟੀ ਜਿਹੜੀ ਆਪਾਂ ਹੁਣ ਜਾਣਦੇ ਨਹੀਂ। ਹਾਂਜੀ ਹਾਂਜੀ। ਤੇ ਤਾਜ ਗਜ਼ਾਰਾ ਕਰਦੇ ਸੀ ਉੱਥੋਂ ਜੋ ਚੱਲੇ ਆਪਦੀ ਲਾਦ ਲੈ ਕੇ। ਹਾਂਜੀ। ਤੁਰੇ ਆਉਂਦੇ ਤੁਰੇ ਆਉਂਦੇ ਉਹ ਅੰਮ੍ਰਿਤਸਰ ਵੱਲ। ਠੀਕ ਹੈ ਜੀ। ਆਪਦੀ ਲਾਦ ਸਾਰੀ ਲੈ ਕੇ। ਠੀਕ ਹੈ ਜੀ। ਬਾਬਾ ਮੋਹਣ ਵੀ ਨਾਲ। ਹਾਂਜੀ। ਤੇ ਪੁੱਤ ਪੋਤੇ ਪੜੋਤਿਆਂ ਤੱਕ ਰਹੋ ਜੀ। ਠੀਕ ਹੈ ਜੀ। ਇਸਤਰੀ ਤੁਰੀ। ਹਾਂਜੀ। ਉਹ ਜਦੋਂ ਜਾ ਕੇ ਉੱਥੇ ਅੰਮ੍ਰਿਤਸਰ ਸਰੋਵਰ ਦੀ ਸੇਵਾ ਚੱਲਦੀ ਸੀ। ਹਾਂਜੀ। ਬਾਬਾ ਰਾਮਦਾਸ ਕਹਿੰਦਾ ਵੀ ਉਹ ਬਜ਼ੁਰਗ ਕਹਿੰਦਾ ਧਰਤੀ ਤੋਂ ਲੱਗੇ ਦਾ ਸੇਵਾ ਕਰਨ। ਹਾਂਜੀ। ਤੇ ਹੱਥਾਂ ਤੱਕ ਕਹਿੰਦਾ ਕੰਮ ਕਰੀ ਚੱਲਦਾ ਤੇ ਹੱਥ ਨਹੀਂ ਖਾਣਾ ਖਾਂਦੇ ਪੈ ਜਾਂਦਾ ਕਹਿੰਦਾ ਤੇ ਮੜਾਸਾ ਨਹੀਂ ਲਾਉਂਦਾ ਉਹ। ਬਾਬੇ ਚੌਥਾ ਪਾਤਸ਼ਾਹ ਦੀ ਨਿਗਾਹ ਸੀ। ਹਾਂਜੀ, ਗੁਰੂ ਰਾਮਦਾਸ ਜੀ ਦੀ। ਹਾਂ, ਰਾਮਦਾਸ ਜੀ ਦੀ। ਹਾਂਜੀ। ਤੇ ਉਹ ਕਹਿੰਦਾ ਵੀ ਸੰਗਤ ਨੂੰ ਕਹਿੰਦਾ ਵੀ ਉਹਨੂੰ ਬੁਲਾ ਕੇ ਬੁਜ਼ੁਰਗ। ਹਾਂਜੀ। ਉਹ ਜਦੋਂ ਬੁਲਾ ਕੇ ਲਿਆਂਦਾ ਕਹਿੰਦਾ ਵੀ ਤੈਨੂੰ ਬਾਬਾ ਸਾਧਾ। ਹਾਂਜੀ। ਪਾ ਗਿਆ। ਹਾਂਜੀ। ਕਹਿੰਦਾ ਵੀ ਕੀ ਨਾਮ? ਕਹਿੰਦਾ ਜੀ ਮੋਹਣ ਰਾਮ। ਉਦੋਂ ਸਿੰਘ ਨਹੀਂ ਸੀ ਹੁੰਦੇ। ਹਾਂਜੀ। ਉਹਨਾਂ ਬਣਿਆ ਚ ਹਾਂਜੀ ਰਾਮ ਹੀ ਹੁੰਦੇ ਸੀ। ਮੋਹਣ ਰਾਮ? ਹਾਂ, ਮੋਹਣ ਰਾਮ। ਠੀਕ ਹੈ ਜੀ। ਜਦੋਂ ਮੋਹਣ ਰਾਮ ਕਿਹਾ ਉਸਨੇ, ਕਹਿੰਦਾ ਵੀ ਅਮੜਾ ਸਾਖ ਦੁਖਦਾ ਮਾਰਿਆ। ਕਹਿੰਦਾ ਜੀ ਇਹ ਤਾਂ ਪਤਾ ਹੀ ਨਹੀਂ ਦੁਖਦਾ ਮਾਰਿਆ। ਕਹਿੰਦਾ ਫਿਰ ਜੀ ਲਾ ਉਹਨੇ ਜਦੋਂ ਲਾਹਿਆ ਤਾਂ ਮੜਾਸੇ 'ਚ ਜੀ ਪਏ ਵੀ ਜਿਹੜੇ ਆਪਣੇ ਰੂੜੀ ਦੇ ਵਿੱਚ ਉਬੜਕ ਉਬੜਕ ਡਿੱਗਦੇ ਆ। ਹਾਂਜੀ ਹਾਂਜੀ। ਉਹ ਮੜਾਸੇ 'ਚ ਜਦੋਂ ਧਰਿਆ ਸਰਿਆ ਮੂੰਹ ਦਾ ਵਾਰ ਕੇ ਤੇ ਉਹ ਬੁੜਕਣ ਤੋਂ ਪਿੰਡਾਂ ਡਿੱਗਣ ਉਹ ਚੱਕ ਚੱਕ ਬਿਸਤਰ ਲਾ ਗਿਆ। ਕਹਿੰਦਾ ਮੋਹਣ ਰਾਮ ਇਹ ਕੀ ਕਰਦਾ? ਕਹਿੰਦਾ ਮਹਾਰਾਜ ਇਹਨਾਂ ਨੂੰ ਇੱਥੇ ਰਾਮ ਮਿਲਦਾ ਆਪਾਂ ਕਿਉਂ ਮਾਰਨੇ ਆ ਇਹ? ਹਾਂ, ਕਹਿੰਦਾ ਇਹਨਾਂ ਨੂੰ ਕਿਉਂ ਇੱਥੇ ਰਾਮ ਮਿਲਦਾ, ਕਹਿੰਦਾ ਆਪਾਂ ਕਿਉਂ ਮਾਰਨੇ ਆ? ਉਹ ਜਦੋਂ ਕਹਿੰਦਾ ਮੜਾਸਾ ਧਰਲਾ ਸਿਰ ਤੇ ਲੈ, ਕਹਿੰਦਾ ਤੇਰੀ ਸੇਵਾ ਹੋ ਗਈ ਪੂਰੀ, ਦੱਖਣ ਸਾਈਡ ਨੂੰ ਵੱਜ ਜਾ, ਤੇਰੀ ਲਾਦ ਇੰਨੀ ਵਧੂ ਫੁੱਲੂ ਜਿੰਨੀ ਵੀ ਤੂੰ ਕਹਿ ਦੇਗਾ। ਠੀਕ ਹੈ। ਉੱਥੋਂ ਹੌਲੀ ਹੌਲੀ ਉਹ ਚੱਲ ਪਏ। ਹਾਂਜੀ। ਉਹਨਾਂ ਨੂੰ ਦੱਖਣ ਸਾਹਿਬ ਨੂੰ। ਠੀਕ ਹੈ ਜੀ। ਤਰਨ ਤਰਨ ਆ। ਠੀਕ ਹੈ ਜੀ। ਤਰਨ ਤਰਨ ਬਸ ਚੁਰ ਵਜੀਤੇ ਉੱਥੇ।
जाणू हो रहे हैं, ये आपको जाणू करवा रहे हैं। वो जिस तरह इन्होंने गल पिछे जी दसी है बिच इतिहास सुनाते सुना कि जिस तरह इन्हों के जो वड्डे वडेरे सीगे जिन्हों मतलब गुरु साहब ने भेजे इधर मोहन राम जी, मोहन राम जी क्योंकि उदों बाद दे विच जिहड़े हैगे मतलब आपां अमृत छक के सिंघ लगन लगे उदों पहलां ये गुरु रामदास जी के समय की गल है, उदों मतलब ये दास जां राम लगता सी नाम अगर क्योंकि उदों सिद्धू जिहड़े हैगे ने मतलब उदों इन्हां दे जिहड़े वड्डे वडेरे सी मोहन राम जी का इन्हां ने जिक्र कीता तो मोहन राम जी उत्थों बरो साहिब होए आ के इत्थे उन्होंने फिर अपने जिहड़ा सिद्धू पत्ती का जो पुराने जिहड़े इन्हां दे मतलब वड्डे वडेरे रहे ने ਉਹ ਕਿਉਂਕਿ 1699 ਦੇ ਵਿੱਚ ਆ ਕੇ ਗੁਰੂ ਦਸਵੇਂ ਪਾਤਸ਼ਾਹ ਅੰਮ੍ਰਿਤ ਛਕਾ ਕੇ ਫਿਰ ਨਾਮ ਨਾਲ ਸਿੰਘ ਲਾਇਆ। ਉਦੋਂ ਪਹਿਲਾਂ ਮੇਰਾ ਕਹਿਣ ਦਾ ਮਤਲਬ ਵੀ ਉਦੋਂ ਪਹਿਲਾਂ ਰਾਮ ਜਾਂ ਦਾਸ ਹੀ ਲੱਗਦਾ ਸੀਗਾ। ਹਾਂਜੀ ਆਪਾਂ ਤਰਨ ਤਾਰਨ ਆ ਗਏ ਸੀ, ਉਦੋਂ ਅੱਗੇ ਆਪਾਂ ਚਲਾਉਣਾ। ਹਾਂਜੀ ਉੱਚੀ ਮਾੜਾ ਤਰਨ ਤਾਰਨ ਆ ਗਏ ਜੋ। ਹਾਂਜੀ ਅਤੇ ਉੱਥੇ ਛੀਣੀ ਪੈਂਦੀ ਸੀ ਜਾਨਵਰਾਂ ਨੂੰ। ਠੀਕ ਹੈ ਜੀ। ਛੋਟੇ ਛੋਟੇ ਪਿੰਡ ਸੀ ਉੱਥੇ। ਹਾਂਜੀ ਉਹ ਕਿਸੇ ਦੀ ਗਾਂ ਮਾਰ ਦਿੰਦੀ, ਕਿਸੇ ਦੀ ਝੋਟੀ ਮਾਰ ਦਿੰਦੀ। ਛੀਣੀ ਛੀਣੀ ਹਾਂਜੀ ਕਿਸੇ ਦੀ ਪਾਵਰ ਨਹੀਂ ਸੀ ਉਹਦੇ ਨਾਲ ਜੰਗ ਕਰਨ ਦੀ। ਠੀਕ ਹੈ ਜੀ। ਉੱਧਰੋਂ ਜਹਾਂਗੀਰ ਦੀ ਫੌਜ ਆਈ ਉੱਥੇ। ਹਾਂਜੀ ਜਹਾਂਗੀਰ ਦੀ ਫੌਜ ਆਈ ਅਤੇ ਜਹਾਂਗੀਰ ਆਪ ਆਇਆ। ਹਾਂਜੀ ਉਹ ਕਹਿੰਦਾ ਵੀ ਇੱਥੇ ਪਰਜਾ ਨੇ ਕਿਹਾ ਲੋਕਾਂ ਨੇ ਹੱਥ ਬੰਨ ਕੇ ਕਹਿੰਦੇ ਜੀ ਐਂ ਕਰਕੇ ਅਸੀਂ ਤਾਂ ਬਹੁਤ ਤੰਗ ਆ ਵੀ ਛੀਣੀ ਤੋਂ ਤੰਗ ਹੈ। ਹਾਂ ਛੀਣੀ ਬਹੁਤ ਭੈੜੀ ਹੈ, ਇੱਥੇ ਸੂਈ ਵੀ ਆ ਅਤੇ ਸਾਡਾ ਰੋਜ਼ ਦਾ ਨੁਕਸਾਨ ਕਰ ਦਿੰਦੀ ਆ ਉਹ। ਹਾਂਜੀ ਹਾਂਜੀ ਕਿਤੇ ਬੰਦੇ ਦਾ, ਕਿਤੇ ਪਸ਼ੂ ਦਾ, ਕਿਸ ਗਾਂ ਦਾ, ਮਹਿਸ ਦਾ। ਹਾਂਜੀ ਉਹ ਕਹਿੰਦਾ ਵੀ ਮੈਂ ਨਾਮ ਦਊਂਗਾ ਫਿਰ ਆਪਦੀ ਫੌਜ ਨੂੰ। ਕਹਿੰਦਾ ਉੱਠੋ ਵੀ ਜਿਹੜਾ ਸੂਰਮਾ ਉੱਠਦਾ ਉਹਨਾਂ ਆਪਣੇ ਚਸਲਾ ਨਹੀਂ ਸੀ ਹੁੰਦਾ ਤੇ ਜਿਵੇਂ ਹੁਣ ਧੁੱਪਾਂ ਚਲੀ ਜਾਂਦੇ ਅਤੇ ਗੋਲੇ ਚੱਲਦੇ ਆ। ਹਾਂਜੀ ਹਾਂਜੀ ਉਦੋਂ ਹੱਥੀ ਜੰਗ ਸੀ। ਠੀਕ ਹੈ ਜੀ। ਜਦੋਂ ਉਹਨੇ ਕਹਿ ਲਿਆ ਵੀ ਫੌਜ 'ਚੋਂ ਸਾਰੇ ਫੌਜਦਾਰ ਨੇ ਹੱਥ ਨਹੀਂ ਕਰੇ, ਕਿਸੇ ਨੇ ਖੜਾ ਕਰਿਆ। ਹਾਂਜੀ ਫਿਰ ਕਿਹੜਾ ਪੰਗਾ ਲਓ ਇਹਦੇ ਨਾਲ? ਹਾਂ ਜਿਹੜਾ ਉੱਥੋਂ ਦੀ ਪਰਜਾ ਬੈਠੀ ਸੀ। ਹਾਂਜੀ ਉਹਨੂੰ ਕਹਿ ਲਿਆ ਵੀ ਤੁਸੀਂ ਮੈਂ ਨਾਮ ਦਊਂਗਾ ਬਹੁਤ ਜ਼ਿਆਦਾ ਤੁਹਾਨੂੰ। ਹਾਂਜੀ ਅਤੇ ਕਰੋ ਹੱਥ ਖੜਾ ਜਿਹੜਾ ਇਹਨੂੰ ਮਾਰੂਗਾ। ਹਾਂਜੀ ਉੱਥੋਂ ਦੇ ਪਰਜਾ ਨੇ ਵੀ ਨਹੀਂ ਕਰਿਆ। ਜਵਾਬ ਦਿੱਤਾ? ਜਵਾਬ ਦਿੱਤਾ। ਹਾਂਜੀ ਹਾਂਜੀ ਇਹ ਬਾਬੇ ਮੋਹਨ ਰਾਮ ਦਾ ਹਾਂਜੀ ਪੋਤਰਾ ਸੀ ਇੱਕ ਫੱਲੜ। ਅੱਛਾ ਜੀ ਫੱਲੜ ਦਾ ਨਾਮ ਸੀ ਉਹਦਾ। ਹਾਂਜੀ ਉਹਨੇ ਹੱਥ ਖੜਾ ਕਰਤਾ। ਠੀਕ ਹੈ ਭਾਈ ਮਤਲਬ ਜਿਹੜਾ ਮੋਹਨ ਰਾਮ ਜੀ ਦਾ ਪੋਤਾ ਸੀ ਫੱਲੜ। ਫੱਲੜ ਫੱਲੜ ਹਾਂ ਉਹਨੇ ਜਦੋਂ ਹੱਥ ਖੜਾ ਕਰਤਾ। ਹਾਂਜੀ ਉਹ ਰੱਖਦਾ ਸੀ ਇਕੱਲਾ ਭੂਰਾ। ਹਾਂਜੀ ਤਿੰਨ ਗੋਟੀ। ਠੀਕ ਹੈ। ਜਿਹੜੀ ਨਹੀਂ ਸੀ ਪਾਉਂਦਾ ਉਹ। ਠੀਕ ਹੈ ਜੀ। ਉਹ ਜਦੋਂ ਰਾਜੇ ਨੂੰ ਕਹਿੰਦਾ ਜੀ ਮੈਂ ਮੁਕਾਬਲਾ ਕਰੂੰਗਾ। ਹਾਂਜੀ ਕਹਿੰਦਾ ਤੂੰ ਮੁਕਾਬਲਾ ਮੇਰੀ ਫੌਜ ਨਹੀਂ ਕਰਦੀ, ਪਰਜਾ ਨਹੀਂ ਕਰਦੀ, ਤੂੰ ਮੁਕਾਬਲਾ ਕਹਿੰਦਾ ਕਰ ਲੈਂਦਾ ਸੀ ਨਹੀਂ ਰਾਣਾ। ਹਾਂਜੀ ਉਹ ਕਹਿੰਦਾ ਜੀ ਮੈਂ ਕਰ ਲੂੰਗਾ, ਤੁਸੀਂ ਮੈਨੂੰ ਤੁਸੀਂ ਇਜਾਜ਼ਤ ਦਿਓ। ਹਾਂਜੀ ਉਹ ਕਹਿੰਦਾ ਵੀ ਤੈਨੂੰ ਇਜਾਜ਼ਤ ਆ, ਜਿਹੜਾ ਹਥਿਆਰ ਕਹੇਗਾ ਤੂੰ ਖੰਡਾ ਕਿਰਪਾਨ ਕੁਛ ਵੀ ਲੈਣਾ ਜਿਹੜਾ ਲੈ ਲਾ। ਠੀਕ ਹੈ ਜੀ। ਉਹ ਕਹਿੰਦਾ ਮੇਰੇ ਕੋਲ ਹਥਿਆਰ ਮੇਰਾ ਹੈਗਾ। ਹਾਂਜੀ ਕਹਿੰਦਾ ਤੇਰੇ ਕੋਲ ਕੀ ਹਥਿਆਰ ਆ? ਹਾਂਜੀ ਉਹਦੇ ਕੋਲ ਗੜਾਸੀ ਸੀ। ਠੀਕ ਹੈ ਜੀ। 3 ਫੁੱਟ ਦੀ ਸੋਟੀ ਦੇ ਵਿੱਚ ਜਿਹੜਾ ਆਪਣੇ ਆਪ ਘਰਾਂ 'ਚ ਹੁੰਦੀ ਪਹਿਲਾਂ ਆਪਦੇ ਕੋਲ ਹੀ ਰੱਖਦਾ ਸੀ ਉਹ। ਠੀਕ ਹੈ ਜੀ। ਗੜਾਸੀ ਗੜਾਸੀ ਉਹ ਕਹਿੰਦਾ ਵੀ ਮੇਰੇ ਕੋਲ ਆ ਮੇਰਾ ਹਥਿਆਰ ਹੈਗਾ। ਠੀਕ ਹੈ ਜੀ। ਕਹਿੰਦਾ ਹੋਰ? ਕਹਿੰਦਾ ਹੋਰ ਤਾਂ ਜਿਹੜੀ ਪਰਜਾ ਇੱਥੋਂ ਦੀ ਹੱਥ ਖੜੇ ਕਰ ਗਈ। ਹਾਂਜੀ ਮੈਨੂੰ ਐਂ ਦੱਸ ਦਿੰਦੇ ਵੀ ਫਲਾਣੀ ਜੀ ਟੀਚਾ ਉੱਥੇ ਮੈਨੂੰ ਪਰ ਦੂਰ ਦੱਸਿਆ ਉਹ ਤਨ ਕਿਲੇ ਦੇ ਬਾਹੀ ਤੋਂ ਚਾਰ ਕਿਲੇ ਦੇ ਬਾਹੀ ਤੋਂ। ਠੀਕ ਹੈ ਜੀ। ਅਤੇ ਉਹ ਮਾਏ ਦਾ ਕੰਮ ਜਾਣੇ ਮਾਏ ਜਾਣਾ ਸੀਣੀ ਜਾਣੇ। ਠੀਕ ਹੈ ਜੀ। ਦਲੇਰ ਸੀ ਬੰਦਾ। ਦਲੇਰ ਸੀ। ਹਾਂਜੀ ਹਾਂਜੀ ਉਹ ਜਦੋਂ ਉਸਨੂੰ ਕਹਿ ਕੇ ਤੂੰ ਭੇਜਤੀ ਸੰਗਤ ਨਾਲ ਲੈ ਵੀ ਜਾ ਕੇ ਦੱਸ ਕੇ ਉਹ। ਹਾਂਜੀ ਵੀ ਕਿੱਥੇ ਅਸੀਂ ਨਹੀਂ ਕਿੱਥੇ ਅਸੀਂ ਨਹੀਂ। ਹਾਂਜੀ ਹਾਂਜੀ ਉਹਨਾਂ ਨੇ ਜਾ ਕੇ ਦੱਸਤਾ ਨੇ ਵੀ ਉਹ ਚਿੜੀ ਦੇ ਵਿੱਚ ਆ। ਠੀਕ ਹੈ ਜੀ। ਉਹ ਕਹਿੰਦਾ ਵੀ ਤੁਸੀਂ ਵਗ ਜਾਓ। ਠੀਕ ਹੈ। ਉਹ ਪਾ ਗਿਆ। ਹਾਂਜੀ ਜਾ ਕੇ ਉਸਨੇ ਉਹ ਖੇਸ ਸੀ ਜਿਹੜਾ ਪੈਰ ਦੇ ਅੰਗੂਠੇ ਨਾਲ ਬੰਨ ਲਿਆ ਤੇ ਇੱਧਰ ਆਏ ਹੱਥ ਦੇ ਮੁਰਚੇ ਤੇ ਬੰਨ ਕੇ ਤੇ ਐਂ ਤਾਣ ਲਿਆ ਪੂਰਾ। ਠੀਕ ਹੈ ਜੀ। ਆਪਦੇ ਸਰੀਰ ਦੇ ਮੂਹਰੇ ਖੇਸ ਖੇਸ। ਹਾਂਜੀ ਹਾਂਜੀ ਉਹਨੇ ਆਖਿਆ ਛੀਣੀ ਆ ਜਦੋਂ ਆਪਾਂ ਬੋਲੇ ਪੰਜਾ ਮਾਰੂ ਆ ਕੇ ਪੈਰਾਂ 'ਤੇ ਪਿਛ ਲਿਆ ਤੇ ਉਹ ਖੜਾ ਮਾਰਦੀ ਆ ਛੀਣੀ। ਠੀਕ ਹੈ ਜੀ। ਅਤੇ ਵੀ ਜੇ ਆਪਾਂ ਨੂੰ ਸੱਟ ਲਿਆ ਫਿਰ ਤਾਂ ਆਪਾਂ ਨੂੰ ਮਾਰ ਦੂਗੀ, ਜੇ ਆਪਾਂ ਇਹ ਕਾਇਮ ਜਾਪ ਫਿਰ ਆਪਾਂ ਮਾਰ ਲਾਂਗੇ। ਠੀਕ ਹੈ। ਉਹਨੇ ਗੋਡੀ ਲਾ ਲਈ ਆਪਦੀ ਖੇਸ ਤਾਣ ਕੇ ਪੂਰਾ ਅਤੇ ਜਦੋਂ ਲੱਕੜਾ ਮਾਰਿਆ ਵੀ ਨਿਕਲ ਬਾਹਰ ਖੜ ਤੋਂ ਅਤੇ ਛੀਣੀ ਫਿਰ ਬਗਦੀ ਤੁਰੀ ਗਈ ਬਾਹਰ। ਠੀਕ ਹੈ। ਦੇਖਿਆ ਉਸਨੇ ਬਾਹਰ ਲੈ ਕੇ ਜਦੋਂ ਮਾਰੀ ਨਿਕਲੇ ਵੀ ਹੋਰ ਜੀ ਜਾ ਹੋਰਦੀ ਆ ਜਿਹੜੀ ਅਤੇ ਜਦੋਂ ਛੀਣੀ ਉੱਥੋਂ ਭੱਜੀ ਬੱਚੇ ਸੀ ਉਹਦੇ ਤੋਂ ਉਹ ਖੱਡਦੇ ਮਾਰ ਕੇ ਬੈਠੇ ਅਤੇ ਛੀਣੀ ਜਦੋਂ ਭੱਜੀ ਆ ਕੇ ਮਾਰਿਆ ਪੰਜਾਂ ਉਸਨੇ ਤਾਂ ਹਾਂ ਤੋਂ ਹਾਂਜੀ ਅਤੇ ਉਹਦੇ ਪਰ ਜਿਹੜੀ ਗੜਾਸੀ ਸੀ ਪਿਛਲੇ ਉੱਤੇ ਮਾਰੀ ਖੁੱਚ ਪੜਤੀ ਉਹਦੀ ਲਾ ਕੇ ਘੋਕਣਾ। ਠੀਕ ਹੈ। ਕਿਸ ਜਾ ਮਾਰਿਆ ਉਹਨੇ ਪਰਾਂ ਲਾ ਕੇ ਅਤੇ ਦੂਜੀ ਨੂੰ ਵੜਤੀ। ਠੀਕ ਹੈ। ਵੱਢ ਕੇ ਉਸਨੇ ਛੀਣੀ ਕੁੱਟ ਕੇ ਮਾਰਤੀ ਅਤੇ ਕੁੱਟ ਕੇ ਮਾਰਤੀ ਅਤੇ ਉਹ ਖੱਡ 'ਤੇ ਗਿਆ ਬੱਚੇ ਬੈਠੇ। ਹਾਂਜੀ ਉਹੀ ਆਪਦਾ ਖੇਸ ਚੱਕਿਆ ਅਤੇ ਉਹ ਬੱਚੇ ਦੋਏ ਚਾਹ ਕੇ ਖੇਸ ਦੇ ਵਿੱਚ ਸੱਟ ਕੇ ਅਤੇ ਜਹਾਂਗੀਰ ਪਾਤਸ਼ਾਹ ਦੇ ਕੋਲ ਲਿਆਂਦੇ। ਕਿਆ ਬਾਤ ਹੈ। ਕਹਿੰਦਾ ਛੀਣੀ ਤਾਂ ਦਿੱਤੀ ਜੀ ਮਾਰ ਅਤੇ ਆ ਰਹੋ ਕਹਿੰਦਾ ਉਹਦੇ ਬੱਚੇ। ਠੀਕ ਹੈ। ਉਹ ਕਹਿੰਦਾ ਯਕੀਨ ਦਵਾਉਣ ਵਾਸਤੇ ਲੈ ਗਿਆ। ਹਾਂ ਲੈ ਵੀ ਮੈਂ ਕਰਿਆ ਆ ਕੰਮ। ਹਾਂਜੀ ਹਾਂਜੀ ਉਹ ਰਾਜਾ ਕਹਿੰਦਾ ਵੀ ਮੈਂ ਇੱਥੋਂ ਤਾਂ ਇੰਨੀ ਫਸਲ ਨਾਮ ਨਹੀਂ ਦਿੱਤਾ ਜਾਣਾ, ਕਹਿੰਦਾ ਮੈਂ ਲਿਖ ਹੀ ਨਹੀਂ ਆਇਆ ਤਾਂ ਐਡੀ ਕੁਰਬਾਨੀ ਤੇਰੀ। ਕਹਿੰਦਾ ਵੀ ਤੂੰ ਦਿੱਲੀ ਆਈ। ਕਹਿੰਦਾ ਜੀ ਦਿੱਲੀ ਆ ਜੂੰਗਾ ਮੈਂ। ਹਾਂਜੀ ਉਹ ਕਹਾ ਉੱਥੇ ਦੁਬਾਰ ਦਿੱਲੀ ਰਹਿੰਦੇ ਸੀ। ਹਾਂਜੀ ਹਾਂਜੀ ਜਹਾਂਗੀਰ ਦਾ। ਹਾਂਜੀ ਹੌਲੀ ਹੌਲੀ ਉਹਨੇ ਸਮਾਂ ਕੱਢਿਆ ਆਪਦਾ। ਹਾਂਜੀ ਅਤੇ ਉਹ ਤੁਰਿਆ ਗਿਆ ਉਹਨੂੰ। ਹਾਂਜੀ ਅਤੇ ਤੈਨੂੰ ਦੱਸਿਆ ਪਹਿਲਾਂ ਵੀ ਲੈ ਵੀ ਵੀਰਬਾਲਾ ਆਪਦੇ ਸੰਤੇ ਤੈਨੂੰ ਦਿੰਦਾ ਸੀ ਰਿਸ਼ਤੇਦਾਰਾਂ ਨੂੰ। ਹਾਂਜੀ ਅਤੇ ਉਹ ਕਹਿੰਦਾ ਵੀ ਉਹ ਵੀ ਬਾਗ ਗਿਆ ਉੱਥੇ ਅਤੇ
ਪਰਜਾ ਬੈਠੀ ਸਾਰੀ। ਹਾਂਜੀ ਵੀਰਪਾਲ ਕਹਿੰਦਾ ਜੀ ਪੱਗ ਜੋ ਇਹਨਾਂ ਨੂੰ। ਹਾਂਜੀ ਆਪਦੇ ਜਿਹੜੇ ਬੰਦੇ ਸੀ ਉੱਥੋਂ ਪਹਿਲਾਂ ਸੇਵਾ ਕਰਦਾ ਸੀ ਜਿਹੜਾ। ਹਾਂਜੀ ਹਾਂਜੀ ਉਹ ਜਦੋਂ ਉਸ ਨੂੰ ਪੱਗ ਨੂੰ ਕਿਹਾ। ਹਾਂਜੀ ਤੇ ਉਹ ਵੀ ਉੱਥੇ ਗਿਆ ਹੋਇਆ ਸੀ ਫੱਲਣ ਵੀ। ਠੀਕ ਹੈ ਜੀ ਉਹਨੂੰ ਜਦੋਂ ਪੱਗ ਦੇ ਤੀ ਉਹ ਲੱਗਿਆ ਬੰਨਣ ਤੇ ਉਹ ਫੱਲਣ ਨੂੰ ਮਾਰਿਆ ਗੁੱਸਾ ਤੇ ਜਾ ਕੇ ਪੱਗ ਫੜ ਲਈ। ਹਾਂਜੀ ਜਦੋਂ ਮਾਰਿਆ ਹੋਈ ਉਹ ਕਾਦੀ ਉਹਦੇ ਕੋਲ ਰਹਿ ਗਈ ਤੇ ਅਧੀ ਇਹਦੇ ਕੋਲ ਆ ਗਈ ਤੇ ਉਹਨੇ ਦਬਾ ਦਬ ਹੇਠ ਕਿਤੇ ਬਰਾਬਰ ਖੜ ਗਿਆ ਉਹਦੇ। ਠੀਕ ਹੈ ਜੀ ਫੱਲਣ ਫੱਲਣ ਉਹ ਜਹਾਂਗੀਰ ਹੱਸਣ ਲੱਗ ਗਿਆ। ਹਾਂਜੀ ਤੇ ਵੀਰਬਲ ਵਜੀਰ ਸੀ ਜਿਹੜਾ ਬਹੁਤ ਦੁਖੀ ਹੋ ਗਿਆ ਉਹਦੇ ਤੇ ਨੇ ਵੀ ਰਾਜੇ ਦੀ ਪੱਗ ਦਿੱਤੀ ਵੀ ਦਿੰਦਾ ਵਿਰਾਟ ਸਿੱਧੂਆਂ ਨੂੰ ਸਿੱਧੇ ਨੇ ਵੀ ਲੈ ਗਿਆ ਇਹ ਤੇ ਤਾਂ ਬਹੁਤ ਮਾੜੀ ਗੱਲ ਕਰੀਏ ਨੀ। ਹਾਂਜੀ ਉਹ ਰਾਜੇ ਨੇ ਕਹਿੰਦਾ ਤੂੰ ਮੱਸੀ ਜਾਣਾ ਕਹਿੰਦਾ ਤੇਰੀ ਪੱਗ ਦਿੱਤੀ ਦੀ ਬੇਅਬਦੀ ਕਰਦੀ ਕਹਿੰਦਾ ਨਹੀਂ ਇਹਨੇ ਬੇਅਬਦੀ ਨਹੀਂ ਕਰੀ ਕਹਿੰਦਾ ਆਪਾਂ ਤੁਹਾਨੂੰ ਸਾਫ਼ ਨਹੀਂ ਹੋਇਆ ਕਹਿੰਦਾ ਕਹਿੰਦਾ ਇਹ ਬੰਦਾ ਪਤਾ ਕਿਹੜਾ ਕਿਹੜਾ ਕਹਿੰਦਾ ਉਹ ਵਾਜੀ ਨੇ ਛੀਣੀ ਮਾਰੀ ਸੀ ਛੀਣੀ ਮਾਰੀ ਸੀ ਫੌਜ ਨੇ ਨਹੀਂ ਸੀ ਆਪਣੇ ਹੱਥ ਖੜਾ ਕਰਿਆ ਬਿਲਕੁਲ ਜੀ ਤੇ ਪਰਜਾ ਨੇ ਨਹੀਂ ਸੀ ਉੱਥੋਂ ਦੀ ਨੇ ਕਰਿਆ ਤੇ ਕਹਿੰਦਾ ਇਹਨੇ ਛੀਣੀ ਮਾਰ ਕੇ ਆਪਣਾ ਸਬੂਤ ਵੀ ਲੈ ਕੇ ਦਿੱਤੇ ਉਹਦੇ ਬੱਚੇ ਵੀ ਆ ਚੱਕੂ ਬਿਲਕੁਲ ਜੀ ਬਿਲਕੁਲ ਕਹਿੰਦਾ ਇਹ ਬੰਦਾ। ਹਾਂਜੀ ਫਿਰ ਉਸਨੂੰ ਉਸਨੇ ਨਾਮ ਦਿੱਤਾ। ਠੀਕ ਹੈ ਨਾਮ ਦੇ ਕੇ ਉਸਨੂੰ ਤੁਰਿਆ ਵੀ ਜਾ ਫੜਾ ਦੇ ਪਿੰਡ ਚਲਾ ਜਾ। ਹਾਂ ਫਿਰ ਆ ਗਿਆ ਇੱਧਰ। ਠੀਕ ਹੈ ਜੀ ਬਾਬੇ ਮੋਹ ਰਾਪੜੀ ਨੂੰ। ਹਾਂਜੀ ਹਾਂਜੀ ਆਪਦੇ ਪਿੰਡ ਦੇ ਵਿੱਚ ਉੱਥੋਂ ਜਿਉਂ ਫਿਰ ਚੱਲੇ ਇਹ। ਹਾਂਜੀ ਤਰਨ ਤਰਨ। ਹਾਂਜੀ ਤੇ ਬੀਦੋਵਾਲਾ ਇਹ ਬੀਦੋਵਾਲ ਕਿੱਥੇ ਹੈ ਜੀ? ਬੀਦੋਵਾਲ ਇੱਧਰ ਹੀ ਆ ਮੋਗੇ ਕਣੀ। ਠੀਕ ਹੈ ਜੀ ਜਦੋਂ ਬੀਦੋਵਾਲ ਆ ਗਏ। ਹਾਂਜੀ ਤੇ ਬਾਬੇ ਮੋਹਨ ਦੇ ਵੀ ਦੋ ਵਿਆਹ ਸੀ। ਠੀਕ ਹੈ ਜੀ ਇਹਦੇ ਦੋ ਪੁੱਤ ਸੀ ਸੇਮਾ ਤੇ ਰੂਪਚੰਦ। ਸੇਮਾ ਤੇ ਰੂਪਚੰਦ ਬਾਬੇ ਮੋਹਨ ਦੇ ਦੋ। ਠੀਕ ਹਾਂ ਦੋ ਪੁੱਤ ਸੀ ਤੇ ਚਾਰੇ ਜਿਹੜੇ ਕਰਮਚੰਦ ਸੌਲ ਸੰਲੀ ਤੇ ਕਾਲਾ। ਕਰਮਚੰਦ ਕਰਮਚੰਦ ਸੌਲ ਪਤਲੀ ਤੇ ਕਾਲਾ। ਹਾਂ ਸੰਦਲੀ ਤੇ ਕਾਲਾ। ਹਾਂ ਠੀਕ ਹੈ ਜੀ ਚਾਰ ਇਹ ਸੀ। ਠੀਕ ਹੈ ਜੀ ਇਹ ਜਦੋਂ ਬੀਦੋਵਾਲ ਆ ਗਏ ਤੇ ਉੱਥੇ ਲੜਾਈ ਹੋ ਗਈ। ਹਾਂਜੀ ਜਦੋਂ ਲੜਾਈ ਹੋ ਗਈ ਤੇ ਲੜਾਈ ਦੇ ਵਿੱਚ ਬੰਦਾ ਮਰ ਗਿਆ ਬੀਦੋਵਾਲ। ਠੀਕ ਹੈ ਜੀ ਬਾਬੇ ਮੋਹਨ ਨੂੰ ਦੋ ਸਾਲ ਦੀ ਕੈਦ ਕੱਟਣੀ ਪਈ। ਅੱਛਾ ਜੀ ਉੱਥੇ। ਠੀਕ ਹੈ ਜੀ ਜਦੋਂ ਕੈਦ ਕੱਟ ਕੇ ਆ ਗਿਆ ਫਿਰ ਲੜਾਈ ਹੋਈ। ਹਾਂਜੀ ਜਦੋਂ ਲੜਾਈ ਹੋਈ ਫਿਰ ਸੇਮੇ ਦਾ ਭਰਾ ਸੀ ਜਿਹੜਾ ਰੂਪਚੰਦ ਹਾਂਜੀ ਉਹ ਮਾਰਿਆ ਗਿਆ ਉੱਥੇ। ਠੀਕ ਹੈ ਫਿਰ ਇਹ ਬਾਬਾ ਮੋਹਨ ਆਰਾਮ ਕਹਿੰਦਾ ਵੀ ਆਪਾਂ ਇੱਥੋਂ ਛੱਡ ਚੱਲੋ। ਠੀਕ ਹੈ ਜੀ ਤੁਰ ਚੱਲੋ ਉੱਥੋਂ ਫਿਰ ਤੁਰ ਪਏ। ਠੀਕ ਹੈ ਜੀ ਉੱਥੋਂ ਆਉਂਦੇ ਆਉਂਦੇ ਫਿਰ ਆ ਸਾਡੇ ਬਾਬੇ ਆ ਕੇ ਬਾਬਾ ਜਿਹਾ ਸੀ। ਠੀਕ ਹੈ ਜੀ ਸ਼ਹਿਰ ਨਾਲ ਹੁਣ ਤਾਂ ਬਸਤੀ ਬਣ ਗਈ। ਲੜਕੀ ਜਦੋਂ ਵਿਆਹੀ ਨਵੀਂ ਤੇ ਉਹ ਭੁੱਲਰ ਤੰਗ ਕਰਦੇ ਸੀ। ਹਾਂਜੀ ਜਦੋਂ ਤੰਗ ਕਰਦੇ ਸੀ ਉਹਨਾਂ ਨੇ ਆਖਿਆ ਵੀ ਕਹਿੰਦੇ ਸਾਨੂੰ ਠੂਣਾ ਦੇਵੇ ਇਹ ਲੜਕੀ। ਹਾਂਜੀ ਫਿਰ ਅਸੀਂ ਤੋੜਾ ਭਰ ਦੇਵਾਂ। ਠੀਕ ਹੈ ਜੀ ਇਹ ਬਾਬਾ ਜਿਹੜਾ ਕਾਲਾ ਸੀ। ਹਾਂਜੀ ਤੇ ਛੇਵਾਂ ਪਾਸ਼ਾ ਹੀ ਛੇਵਾਂ ਗੁਰਦੁਆਰੇ ਬੈਠਾ ਸੀ। ਠੀਕ ਹੈ ਹਰ ਗੁਰੂ ਗੋਬਿੰਦ ਸਾਹਿਬ। ਠੀਕ ਹੈ ਜੀ ਗੁਰੂ ਸਾਹਿਬ ਉਹ ਇੱਥੋਂ ਤੌੜੀ ਦੁੱਧ ਦੀ ਕੱਤੇ ਦੀ ਪੜੋਹੀ ਦੇ ਪੜੋਲੀ ਦੇ ਵਿੱਚੋਂ ਚਾ ਕੇ ਪੜੋਲੀ ਸੱਤੇ ਧਰਕੇ ਉਵੇਂ ਇੱਕ ਉੱਥੇ ਜਾਂਦਾ ਸੀ ਜਦੋਂ ਗੁਰੂ ਸਾਹਿਬ ਸਵਾਦੀ ਖੁੱਲਦੀ ਸੀ। ਹਾਂਜੀ ਉਦੋਂ ਦੁੱਧ ਪਿਆ ਕਰਦਾ ਸੀ। ਦੁੱਧ ਪਿਆ ਕਰਦਾ। ਠੀਕ ਹੈ ਜੇ ਉਹਦੀ ਸਵਾਦੀ ਨਾ ਖੁੱਲਦੀ ਉਹਨੇ ਮੇਰੇ ਖੜਾ ਹੀ ਲੈ ਕੇ ਖੜਾ ਲੈਂਦਾ। ਠੀਕ ਹੈ ਜੀ ਉਹ ਜਦੋਂ ਚਾਕ ਆ ਜਾਂਦੀ ਉਦੋਂ ਉਹਨੂੰ ਦੁੱਧ ਪਿਆ ਕੇ ਫਿਰ ਮੁੜਦਾ। ਠੀਕ ਹੈ ਜੀ ਉਹ ਜਦੋਂ ਇੱਥੇ ਸੰਗਤ ਦੇ ਵਿੱਚ ਬੈਠੇ ਸਾਰੇ ਬਜ਼ੁਰਗ ਤੇ ਉਹ ਲੜਕੀ ਨੂੰ ਜਿਹੜੀ ਨੂੰ ਕਹਿੰਦੇ ਠੂਣਾ ਦੇ ਤੇ ਉਹ ਨੰਗੇ ਮੂੰਹ ਆ ਗਈ। ਹੁਣ ਤਾਂ ਭੁਣ ਕੱਢੋ ਹਟ ਗਈ ਸਾਡੇ ਬੁਰਕੇ ਪਹਿਨਦੇ ਸੀ ਪਹਿਲਾਂ ਜਿਵੇਂ ਰਾਸਤਾ ਆਉਂਦੀਆਂ ਹੁਣ ਵੀ ਪਹਿਨਦੇ। ਹਾਂਜੀ ਹਾਂਜੀ ਬੁਰਕੇ ਪਹਿਲਾਂ ਆਏ ਬੁਰਕੇ ਪਹਿਨਦੇ ਸੀ ਘੁੰਡ ਘੁੰਡ ਕੱਢਦੇ ਸੀ ਘੁੰਡ ਕੱਢਦੇ ਸੀ ਘੱਗਰੇ ਪਾਉਂਦੀਆਂ ਸੀ। ਠੀਕ ਹੈ ਜੀ ਤੇ ਮੂੰਹ ਨਹੀਂ ਦਿਖਾਉਂਦੀਆਂ। ਠੀਕ ਹੈ ਜੀ ਇਹ ਰਿਵਾਜ ਮਤਲਬ ਆਪਾਂ ਨੂੰ ਰਾਜਸਥਾਨ ਤੋਂ ਹੀ ਆਇਆ ਸਾਰਾ। ਰਾਜਸਥਾਨ ਤੋਂ ਠੀਕ ਹੈ ਮੈਂ ਸੀ ਬੜਾ ਪਹਿਣਾ ਸਾਰਾ। ਠੀਕ ਹੈ ਜੀ ਪਹਿਰਾਵਾ ਭਰਾਵਾ ਉਹੀ ਸੀ ਰਾਜਸਥਾਨ ਨਾਲ। ਠੀਕ ਹੈ ਇਹ ਤਾਂ ਹੁਣ ਨਵਾਂ ਯੁੱਗ ਆ ਗਿਆ ਤੇ। ਹਾਂਜੀ ਹਾਂਜੀ ਛੱਡ ਗਏ ਸਾਰਾ ਕੁਝ। ਹਾਂਜੀ ਹਾਂਜੀ ਉਹ ਜਦੋਂ ਨੰਗੇ ਮੂੰਹ ਨਾ ਆ ਗਈ ਜੇ ਬਾਬੇ ਕਾਲੇ ਨੇ ਬੜੀ ਵਿਚਾਰ ਕਰੀ ਵੀ ਕੱਲ੍ਹ ਲੜਕੀ ਵਿਆਹ ਕੇ ਲਿਆਂਦੀ ਹੈ ਜੀ ਅੱਜ ਨੰਗੇ ਮੂੰਹ ਆ ਗਈ ਤੇ ਬਹੁਤ ਮਾੜੀ ਗੱਲ ਹੋਈ ਇਹ ਤਾਂ। ਹਾਂਜੀ ਉਹ ਸਿਆਲੀਆਂ ਬੁੜੀਆਂ ਨੂੰ ਕਹਿੰਦਾ ਤੁਸੀਂ ਪੁੱਛੋ ਹੀ ਲੜਕੀ ਆਏ ਕਿਉਂਗੇ। ਉਹ ਜਾ ਕੇ ਬੁੜੀਆਂ ਨੇ ਕਿਹਾ ਹਲੇ ਵੀ ਤੂੰ ਪੁੱਤ ਆਇਆ ਸੀ। ਉਹ ਕਹੀ ਇਹ ਵਧੇ ਆ ਉਹ ਠੂਹੇ ਮਿਲਦੇ ਉੱਥੇ ਪਾਣੀ ਭਰਨ ਗਿਆ ਉਹਨੂੰ ਕਹਿੰਦੇ ਇੱਧਰ ਤਾਂ ਮਰ ਜਾਣਾ ਚੰਗਾ ਇਹਨਾਂ ਨੂੰ। ਉਹ ਬੁੜੀਆਂ ਨੇ ਜਾ ਕੇ ਦੱਸਿਆ ਵੀ ਇਹ ਤਾਂ ਇਸ ਕਰਕੇ ਬੁੜੇ ਤੇ ਉਹ ਕਹਿੰਦਾ ਵੀ ਚੱਲ ਮੈਂ ਜਾਣਾ ਛੇਵਾਂ ਪਾਸੇ ਵੀ ਇਹ ਹਰਗੁਰੂ ਗੋਬਿੰਦ ਸਾਹਿਬ ਕੋਈ ਮਹਾਰਾਜ ਕੋਈ ਜਾ ਕੇ ਬੇਨਤੀ ਕਰੀ ਮਹਾਰਾਜ ਆਹ ਗੱਲ ਹੋ ਗਈ ਬਹੁਤ ਵੱਡੀ ਘਟਨਾ ਹੋ ਗਈ ਤੇ ਤੁਸੀਂ ਸਾਨੂੰ ਥੋੜ੍ਹਾ ਕਹਿਣਾ ਥਾਂ ਦਵਾ ਦਿਓ ਪਹਿਲਾਂ ਭੁੱਲਰਾਂ ਤੋਂ। ਠੀਕ ਹੈ ਇੱਥੇ 12 ਪਿੰਡ ਸੀ ਆ ਭੁੱਲਰਾਂ ਦੇ। ਅੱਛਾ 12 ਪਿੰਡ 12 ਪਿੰਡ ਭੁੱਲ ਝਿੜੀ ਦੇ ਦਾਲੇ। ਠੀਕ ਹੈ ਕਹਿੰਦਾ ਜੀ ਮਹਾਰਾਜ ਤੁਸੀਂ ਪੁੱਛੋ ਕਹਿੰਦਾ ਵੀ ਕੋਈ ਨਾ ਮੈਂ ਵੀ ਸਾਨੂੰ ਜਗ੍ਹਾ ਦਵਾ ਦਿਓ। ਹਾਂ ਜਗ੍ਹਾ ਦਵਾ ਦਿਓ ਕਹਿੰਦਾ ਤੇ ਕਹਿੰਦਾ ਮੈਂ ਅਸੀਂ ਇੱਥੋਂ ਬਹਿ ਜਾਂਗੇ। ਠੀਕ ਹੈ ਕਹਿੰਦਾ ਵੀ ਤੁਸੀਂ ਕੋਈ ਨਾ ਮੈਂ ਬਸ ਪੁੱਛੂੰਗਾ। ਹਾਂਜੀ ਇਹ ਬਾਬਾ ਕਾਲਾ ਜੀ ਵੀ ਜਾਂਦਾ ਸੀ ਉੱਥੇ ਤੇ ਭੁੱਲਰ ਵੀ ਜਾਂਦੇ ਸੀ। ਠੀਕ ਹੈ ਲਾਲੇ ਕੌੜੇ ਵਰਗੇ। ਠੀਕ ਹੈ ਜਦੋਂ ਲਾਲਾ ਕੌੜਾ ਗਿਆ ਉੱਥੇ ਤੇ ਛੇਵਾਂ ਪਾਸ਼ੇ ਨੇ ਕਿਹਾ ਹੋਊਗਾ ਕਹਿੰਦਾ ਉੱਥੇ ਸਿੱਧੂ ਆਏ ਵੇ ਆ ਹਾਂਜੀ ਤੁਸੀਂ 5 ਕਹਾਲ ਦੀ ਜ਼ਮੀਨ ਦੇ ਦਿਓ ਉਹਨਾਂ ਨੂੰ ਹਾਂਜੀ ਤੇ ਉਹ ਉੱਥੇ ਬਹਿ ਜਾਣਗੇ। ਹਾਂਜੀ ਕਹਿੰਦਾ ਮਹਾਰਾਜ ਤੁਸੀਂ 5 ਕਹਾਲ ਦੀ ਜ਼ਮੀਨ ਕਹਿੰਦੇ ਹੋ ਅਸੀਂ ਉਹਨਾਂ ਦੇ
खून दे प्यासे आ वो भगत नाल तां इन्ना जवाब दे के मुड़िया ते बाबा काले ने आख्या भी मैं पता लै आवां हां जी ਦੇ ਕੀ ਕਹਿ ਗਿਆ ਹਾਂ ਜੀ ਉਹ ਰਾਹ ਚ ਟੱਕਰ ਗਿਆ ਠੀਕ ਹੈ ਜੀ ਲਾਣਾ ਕੋਲ ਹੂੰ ਮੈਂ ਤੁਹਾਨੂੰ ਪੰਜ ਹਾਰ ਦੀ ਜ਼ਮੀਨ ਪਾ ਦੇ ਤੁਹਾਨੂੰ ਕਹਿੰਦਾ ਮਾਰਾਂਗੇ ਅਸੀਂ ਹੂੰ ਉਹ ਬਾਬਾ ਕਾਲਾ ਡਰ ਗਿਆ ਛੇਵਾਂ ਪਾਸੇ ਨਹੀਂ ਜਾ ਕੇ ਕਹਿੰਦਾ ਮਹਾਰਾਜ ਕਹਿੰਦਾ ਉਹ ਤਾਂ ਮੈਨੂੰ ਉੱਥੇ ਟੱਕਰਿਆ ਸੀ ਕਹਿੰਦਾ ਰਾਹ ਚ ਤੇ ਕਹਿੰਦਾ ਐ ਕਹਿ ਗਿਆ ਵੀ ਤੁਹਾਨੂੰ ਮਾਰਾਂਗੇ ਹੂੰ ਮੈਨਾਂ ਕੋਈ ਨਹੀਂ ਹੂੰ ਤੁਸੀਂ ਕਹਿੰਦਾ 5 ਵਜੇ ਉਹ ਥਾਂ ਤੋਂ ਉੱਠ ਕੇ ਹਾਂ ਜੀ ਤੇ ਪਹਾੜ ਸਾਈਡ ਨੂੰ ਬਾਜੋ ਪਹਾੜ ਸਾਈਡ ਨੂੰ ਹਾਂ ਠੀਕ ਹੈ ਜੀ ਮੈਂ ਪਹਾੜ ਸਾਈਡ ਨੂੰ ਬਾਜੋ ਕਹਿੰਦਾ ਜਿੱਥੇ ਕੋਈ ਤੁਹਾਡਾ ਸਬੂਤ ਲੱਗਿਆ ਜਾਂ ਨਾ ਛਿਪਿਆ ਹੂੰ छपड़ी ਜੋ ਰਾਮ ਸਾਰੇ ਤੇ ਜੋ ਬਹਿ ਕੇ ਤੇ ਉੱਥੇ ਇਹਨਾਂ ਨੂੰ ਪਤਾ ਲੱਗਿਆ ਤੋਂ ਉਦੋਂ ਤਾਂ ਭੋੜੇ ਦੇ ਲੋਕ ਭੁੱਲਰਾਂ ਨੂੰ ਪਤਾ ਲੱਗਿਆ ਹਾਂਜੀ ਉਹ ਆ ਕੇ ਹੱਦ ਤੇ ਬਹਿ ਕੇ ਹਾਂਜੀ ਵੀਰਧਰ ਨਾ ਜਾਣ ਕੇ ਇੱਧਰ ਨਾ ਜਾਣ ਲਈ ਵੀ ਸੱਕੀ ਬਾਸ ਆ ਇਹ ਖੈਲੀ ਆਏ ਕਿ ਨਹੀਂ ਤੇ ਇੱਧਰੋਂ ਇਹਨਾਂ ਨੇ ਇੱਥੋਂ ਠਾਈ ਸੀ ਇਹਨਾਂ ਨੇ ਚਾਰ ਪੰਜ ਦਿਨਾਂ ਤੋਂ ਪਤਾ ਲੱਗਿਆ ਤੇ ਮਹਾਰਾਜ ਨੇ ਕਿਹਾ ਜੀ ਤੁਸੀਂ ਕਰੀਗੀ ਦੀ ਟਾਣੀ ਕੱਢ ਲਓ ਇੱਥੇ ਬੈਠੇ ਠੀਕ ਹੈ ਜੀ ਅਸੀਂ ਕਰੀਗੀ ਦੀ ਟਾਣੀ ਬਾਬਿਆਂ ਨੇ ਕੱਢ ਲਈ ਤੇ ਇਹਨਾਂ ਨੂੰ ਪਤਾ ਲੱਗਿਆ ਵੀ ਤੁਹਾਡੇ ਵੀ ਇੱਥੋਂ ਠਾਈ ਸੀ ਉੱਥੇ ਜਾ ਕੇ ਬਹਿ ਗਏ ਹਾਂਜੀ ਹਾਂਜੀ ਤੇ ਠਾਉ ਆਪਾ ਜਾ ਕੇ ਹਾਂਜੀ ਉਹ ਡਾਣੀ ਜਿਹਨਾਂ ਦੀ ਕਰੀਰ ਦੀ ਪੱਟੀ ਤੇ ਛਪੜੀ ਸਕਦੀ ਠੀਕ ਹੈ ਬਾਬਾ ਕਾਲਾ ਫੇਰ ਦੁੱਧ ਪਿਉਂਦੀ ਸੀ ਆ ਕੇ ਸੀਮਾ ਪਾਸੇ ਨੂੰ ਹਾਂਜੀ ਹਾਂਜੀ ਰੋਜ਼ ਹੀ ਸੇਵਾ ਸੀ ਬਹੁਤ ਲੰਬੀ ਬਾਬਾ ਕਾਲਾ ਦੀ ਹਾਂਜੀ ਉਹ ਫੇਰ ਜਾ ਕੇ ਬਾਬਾ ਕਾਲਾ ਨੇ ਕਿਹਾ ਕਹਿੰਦਾ ਮਹਾਰਾਜ ਕਹਿੰਦਾ ਸਾਡੀ ਡਾਣੀ ਦੀ ਤਾਂ ਪੱਟਦੀ ਹਾਂਜੀ ਕਹਿੰਦਾ ਦੁਬਾਰੇ ਕੱਢ ਲਓ ਦੁਬਾਰੇ ਕੱਢ ਲਈ ਹਾਂਜੀ ਤੇ ਉਹ ਫੇਰ ਪਾ ਗਈ ਤੇ ਉਹ ਤੁਸੀਂ ਡਾਣੀ ਜੀ ਫੇਰ ਕੱਢ ਲਈ ਕਹਿੰਦਾ ਕੱਲ੍ਹ ਪੱਟ ਕੇ ਗਏ ਅਸੀਂ ਉਹਨਾਂ ਨੇ ਫੇਰ ਪੱਟਤੀ ਹਾਂਜੀ ਪੱਟ ਕੇ ਜਦੋਂ ਸਿੱਟੀ ਪੁਲਮਣਾ ਦੀਆਂ ਥੱਲੇ ਹੋ ਗਿਆ ਜੱਟਾ ਗੱਡੀ ਜੀ ਤਾਂ ਹੋ ਗਈ ਠੀਕ ਹੈ ਤੇ ਉਹ ਬਾਬਾ ਕਾਲਾ ਫੇਰ ਵਾ ਗਿਆ ਸ਼ਿਮਾ ਪਾਸੇ ਕੋਲੇ ਮੈਂ ਮਹਾਰਾਜ ਟੜੀ ਤਾਂ ਫੇਰ ਪੱਟਦੀ ਸਾਡੀ ਤਾਂ ਜਾ ਤੁਸੀਂ ਉਹਨੂੰ ਕਹਿ ਦਿਓ ਵੀ ਤੁਹਾਡੇ ਪਤਾ ਜਿਹੜਾ ਲੱਗ ਗਿਆ ਠੀਕ ਹੈ ਜੀ ਕਹਿ ਦਿਓ ਵੀ ਜੰਗ ਕਰ ਲਓ ਅਸੀਂ ਆਏ ਨਹੀਂ ਠੀਕ ਹੈ ਇਹ ਵੀ ਬਹੁਤ ਬਲੀ ਸੀ ਇਹ ਭੁੱਲਰ ਸੀ ਹਾਂਜੀ ਹਾਂਜੀ 25 ਆਸ ਝੋਟੀਆਂ ਜੋ ਅਸੀਂ ਜਾਇਦ ਪ੍ਰਾਣੇ ਚ ਅੱਛਾ ਜੀ ਹਾਏ ਉਹ ਵੀ ਸਿੱਧੂ ਸੀ ਹਾਂਜੀ ਉਹ ਇਹਨਾਂ ਦਾ ਭੁੱਲ ਗਿਆ ਸੀ ਠੀਕ ਹੈ ਜੀ ਇਹਨਾਂ ਨੇ ਆਖਿਆ ਵੀ ਆਪਾਂ ਜਦੋਂ ਜਾ ਕੇ ਕਹਿੰਦਾ ਵੀ ਅਸੀਂ ਹੁਣ ਤਾਂ ਉਸਨੇ ਜੰਗ ਕਰ ਲਓ ਹਾਂਜੀ ਬਾਬੇ ਦੀ ਕਿਰਪਾ ਹੋਊਗੀ ਛੇਵਾਂ ਪਾਸ਼ੇ ਦੀ ਹਾਂਜੀ ਹਾਂਜੀ ਇਹ ਬਾਬਾ ਕਾਲਾ ਕਹਿੰਦਾ ਵੀ ਤੁਸੀਂ ਆਏ ਤੁਹਾਡੀ ਅਸੀਂ ਉਸਦੇ ਸਾਡੇ ਨਾਲ ਜੰਗ ਕਰ ਹਾਂਜੀ ਇਹਨਾਂ ਨੇ ਫਿਰ ਸਕੀਮ ਕਰੀ ਲਈ ਵੀ ਆਪਾਂ ਜਾਇਦ ਪ੍ਰਾਣੇ ਲੈ ਕੇ ਠੀਕ ਹੈ ਉਹਨੇ ਮੰਨਦੇ ਜਿਹਨੂੰ ਇੱਥੇ ਢਿੱਡੀ ਚ ਹਾਂਜੀ ਹਾਂਜੀ ਉਹ ਜਦੋਂ 25 ਝੋਟੀਆਂ ਜੋ ਸੀ ਉਹਦੇ ਚ ਉਹਨੂੰ ਜਾਏ ਠੀਕ ਹੈ ਜੀ ਤੇ ਉਧਰੋਂ ਉਧਰ ਸਾਹਮਣਾ ਹੋਇਆ ਹਾਂਜੀ ਤੇ ਬਾਬਾ ਕਾਲੇ ਨੂੰ ਕਹਿੰਦਾ ਵੀ ਅਸੀਂ ਤੀਰ ਮਾਰਦੇ ਆ ਬਾਬਾ ਕਾਲਾ ਦੀ ਮਾਰ ਹਾਂਜੀ ਜਦੋਂ ਉਹਨੇ ਤੀਰ ਮਾਰਿਆ ਹਾਂਜੀ ਛੇਵਾਂ ਪਾਸ਼ੇ ਨੇ ਆਹ ਚੱਕ ਕੇ ਗੁੰਮਟ ਸਾਹਿਬ ਪਈ ਆਪਣੇ ਗੁਰਦੁਆਰੇ ਤੁਸੀਂ ਜਾ ਵੀ ਆਇਓ ਠੀਕ ਹੈ ਜੀ ਦੋਹੇ ਦੀ ਆਹ ਚੱਕ ਕੇ ਮੂਹਰੇ ਕਰਤੀ ਹਾਂਜੀ ਆਹ ਤੇ ਚਾਰ ਟੁੱਟੇ ਕਰ ਕਿਤੇ ਥੇੜੀ ਦੇਵੀ ਦੀ ਨਾ ਕੇ ਬਾਬੇ ਕਾਲੇ ਦੇ ਚਾਰ ਦੰਦ ਕੱਟਦੀ ਅੱਛਾ ਜੀ ਤੇ ਚਾਰ ਦੰਦ ਕੱਟਦੇ ਤੇ ਬਾਬੇ ਕਾਲੇ ਦਾ ਉਧਰੋਂ ਬਾਹਰ ਕਰਨਾ ਸੀ ਕਹਿੰਦੇ ਘਰ ਬਾਹਰ ਜਿਹੜਾ ਜਾਇਦ ਪ੍ਰਾਣ ਸੀ 25 ਝੋਟੀਆਂ ਜੋਰ ਹਾਂਜੀ ਤੇ ਜਦੋਂ ਉੱਥੋਂ ਤੀਰ ਛੱਡਿਆ ਹਾਂਜੀ ਤੇ ਉਹਦਾ ਸੀਸ ਕੱਟਿਆ ਗਿਆ ਅੱਛਾ ਜੀ ਸੀਸ ਤਾਂ ਡਿੱਗ ਪਿਆ ਇੱਥੇ ਉਹਦਾ ਹਾਂਜੀ ਤੇ ਕਾਲ ਚਰਾਣੀ ਜਾ ਕੇ ਡਿੱਗੀ ਜੇ ਕੋਲੇ ਕਾਲ ਚਰਾਣੀ ਤੇ ਘੋੜੇ ਤੇ ਉਵੇਂ ਇਤਰੀ ਬੈਠਾ ਗਿਆ ਕਾਲ ਚਰਾਣੀ ਹਾਂ ਉੱਥੇ ਵੀ ਮੇਲਾ ਲੱਗਦਾ ਨਾ ਤਾਂ ਭਰਵਾਦਾ ਠੀਕ ਹੈ ਜਦੋਂ ਉਹ ਮਾਰਤਾ ਤੇ ਬਾਬੇ ਕਾਲੇ ਨੂੰ ਵੀ ਹੰਕਾਰ ਹੋ ਗਿਆ ਜਿਹੜਾ ਬਲੀ ਸੀ ਮਾਰਤਾ ਤੇ ਬਾਬੇ ਕਾਲੇ ਫੇਰ ਬਾਕੇ ਛੇਵਾਂ ਪਾਸੇ ਕੋਲੇ ਹਾਂਜੀ ਕਹਿੰਦਾ ਮਹਾਰਾਜ ਮਾਰਤਾ ਉੱਥੋਂ ਬਲੀ ਵੱਡਾ ਉਹਨਾਂ ਦਾ ਕਹਿੰਦਾ ਜਾ ਪਿੰਡਾਂ 'ਚ ਕਹਿੰਦਾ ਫੇਰ ਦੁਰਗਾਉਣ ਕਰ ਲੈ ਵੀ ਆ ਗਈ ਅਸੀਂ ਤਾਂ ਹਾਂਜੀ ਜਿਹੜੇ ਸੀਨੀਅਰ ਸੀ ਭੁੱਲ ਦਾ ਹਾਂਜੀ ਜਦੋਂ ਲਾ ਕੇ ਇਹਨਾਂ ਨੂੰ ਮਾਰਨਾ ਹਾਂਜੀ ਤੇ ਅੱਕਾਂ ਦੇ ਉਹਨਾਂ ਦੀ ਭੱਜੇ ਢਵਾਲੀ ਪਿੱਥੋਂ ਕੋਲੜਾ ਮਾਨਾਲਾ ਕੋਲੜਾ ਮੰਡੀ ਕਲਾਂ ਬਦਿਆਲਾ ਇਹਨਾਂ ਪਿੰਡਾਂ 'ਚ ਚੱਲ ਰਹੇ ਠੀਕ ਹੈ ਜੀ ਇਹ ਪਿੰਡ ਹੀ ਛੱਡ ਕਿੱਥੋਂ ਦੀ ਠੀਕ ਹੈ ਜੀ ਫਿਰ ਇੱਥੇ ਛੇਵਾਂ ਪਾਸੇ ਆਇਆ ਵੀ ਸੀ ਠੀਕ ਹੈ ਜੀ ਛੇਵਾਂ ਪਾਸੇ ਕਹਿੰਦਾ ਵੀ ਘੋੜ ਸਵਾਰੀ ਕੌਣ ਆ ਤੁਹਾਡਾ ਹਾਂਜੀ ਬਾਬਾ ਅਗਲਾ ਕਹਿੰਦਾ ਜੀ ਮੈਂ ਤਾਂ ਜਾਣਦਾ ਹੀ ਕਹਿੰਦਾ ਬੋਲਾ ਉਹ ਸੇਵਾ ਕਹਿੰਦਾ ਵੀ ਮੈਂ ਜਾਣਦਾ ਫਿਰ ਉਹ ਸੇਮੇ ਨੇ ਇਹ ਬਾਈ 1.25 ਲੱਖ ਸੇਮੇ ਨੇ ਬਗਲੀ 1.25 ਲੱਖ ਸੇਮੇ ਨੇ ਬਗਲੀ ਸੇਮੇ ਨੇ ਬਗਲੀ ਹੈ ਠੀਕ ਹੈ ਜੀ ਜਦੋਂ ਸੇਮੇ ਨੇ ਬਗਲੀ ਤੇ ਇੱਥੇ ਸਧਾਰਿਆਂ ਕੋਲ ਇੱਕ ਬੁੜੀ ਸੀ ਕਲਾ ਆਈ ਹਾਂਜੀ ਉਹਦਾ ਬਾੜਾ ਸੀ ਵਿੱਚ ਅੱਛਾ ਆਉਂਦਾ ਤੇ ਉਹਨੇ ਸੇਮੇ ਨੂੰ ਦੂਰੋਂ ਹੀ ਹੱਥ ਮਾਰਿਆ ਲਈ ਵੀ ਤੂੰ ਪਾਸੇ ਨਹੀਂ ਕਰਨਾ ਮੇਰੇ ਬਾੜੇ ਤੋਂ ਉਹ ਕਹਿੰਦਾ ਵੀ ਮੈਂ ਛੇਵਾਂ ਪਾਸੇ ਕੋਲੇ ਜਾਣਾ ਕਹਿੰਦਾ ਦਰਸ਼ਕ ਦੇ ਤੋਂ ਪਹਿਲਾਂ ਹਾਂਜੀ ਤੇ ਜੇ ਬਾੜਾ ਮੈਂ ਤੇਰਾ ਪਾਸੇ ਛੱਡਦਾ ਹਾਂਜੀ ਤਾਂ ਕਹਿੰਦਾ ਮੈਨੂੰ ਦਰਸ਼ਕ ਕਿਉਂ ਮੈਂ ਛੇਵਾਂ ਪਾਸੇ ਕੋਲੇ ਜਾ ਰਿਹਾ ਉਹਨੇ ਉਹ ਬਾੜਾ ਵਿੱਚ ਵਗ ਲਿਆ ਠੀਕ ਹੈ ਉਹ ਸੇਮੇ ਨੂੰ ਉਹਨੇ ਸਾਫ਼ ਦਿੱਤਾ ਕਹਿੰਦੀ ਮਿਲਦਾ ਤੇ ਨਹੀਂ ਇਹਦੇ ਵਿੱਚ ਕੋਈ ਸਾਫ਼ ਠੀਕ ਹੈ ਚਲੋ ਛੇਵਾਂ ਪਾਸੇ ਨੇ ਬਾੜਾ ਵਿੱਚ ਵਗ ਕੇ ਤੇ ਦਰਸ਼ਕ ਪੈਣ ਲੱਗਿਆ ਸੀ ਤੇ ਤੀਰ ਮਾਰਿਆ ਕਹਿੰਦਾ ਜੀ ਮੈਂ ਆ ਗਿਆ ਤੁਹਾਡੇ ਕੋਲ ਤੀਰ ਬਾਬੇ ਦੇ ਚਰਨੇ ਯਾਦ ਆਇਆ ਠੀਕ ਹੈ ਛੇਵਾਂ ਪਾਸੇ ਜੀ ਹਾਂਜੀ ਉਹ ਮਾਪੋ ਪਾ ਗਿਆ ਉੱਥੇ ਇਹ ਬਾਈਆ ਵਗ ਲਿਆ ਅੱਛਾ ਜੀ ਵਗ ਕੇ ਬਾਈਆ ਤੇ ਭੁੱਲ ਰਹੇ ਸੋ ਵਗ ਗਏ ਹਾਂਜੀ ਤੇ ਜਦੋਂ ਇੱਥੇ ਬਾਈਆ ਵਜ
ਬਗਲਿਆ ਗਿਆ ਤੇ ਹੁਣ 12 ਪੀੜ੍ਹੀਆਂ 12ਵੀਂ ਚ ਮਾਇਆ ਇੱਥੇ ਠੀਕ ਹੈ ਜੀ 11 ਪੀੜ੍ਹੀਆਂ ਜੋ ਪਹਿਲਾਂ ਇੱਥੇ ਵਸਦਿਆਂ ਨੂੰ ਹੋ ਗਈ 11 ਪੀੜ੍ਹੀਆਂ ਮਤਲਬ ਵਸਦਿਆਂ ਨੂੰ ਹੋ ਗਏ ਤੇ 12ਵੀਂ ਪੀੜ੍ਹੀ 'ਚ ਤੁਸੀਂ ਮਾਇਆ ਹਾਂ ਠੀਕ ਹੈ ਜੀ ਤੁਹਾਡੇ ਇੱਥੇ 12ਵੀਂ ਪੀੜ੍ਹੀ 'ਚ ਮਾਇਆ